ਬਟਾਲਾ ਵਿੱਚ ਚੜ੍ਹਦੀ ਸਵੇਰ ਹੀ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਜਦਕਿ 4 ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਇਹ ਸੜਕ ਹਾਦਸਾ ਬਟਾਲਾ ਦੇ ਤੀੜ ਮੋੜ ਤੇ ਵਾਪਰਿਆ। ਜਾਣਕਾਰੀ ਮੁਤਾਬਕ ਟਰੱਕ ਤੇ ਕਾਰ ਦੀ ਭਿਆਨਕ ਟੱਕਰ ਵਿੱਚ ਇੱਕ ਦੀ ਮੌਤ ਹੋ ਗਈ ਹੈ ਜਦਕਿ 2 ਬੱਚਿਆਂ ਸਮੇਤ 2 ਔਰਤਾਂ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਕਿਹਾ ਜਾ ਰਿਹਾ ਕਾਰ ਵਿੱਚ 5 ਲੋਕ ਸਵਾਰ ਸਨ ਤੇ ਇਹ ਹਾਦਸਾ ਸਵੇਰੇ 8:30 ਵਜੇ ਹੋਇਆ। ਇਹਨਾਂ ਵਿੱਚੋਂ ਜ਼ਖਮੀਆਂ ਨੂੰ ਜ਼ਿਆਦਾ ਸੀਰੀਅਸ ਹੋਣ ਦੇ ਚਲਦੇ ਅੰਮ੍ਰਿਤਸਰ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਡਾਕਟਰ ਮੁਤਾਬਕ ਦੋਨੋਂ ਔਰਤਾਂ ਅਤੇ ਬੱਚਿਆਂ ਦੇ ਸਿਰ ਤੇ ਗੰਭੀਰ ਸੱਟਾਂ ਹੋਣ ਕਾਰਨ ਉਹਨਾਂ ਨੂੰ ਰੈਫਰ ਕੀਤਾ ਗਿਆ। ਸਾਡੇ ਕੋਲ 8:30 ਵਜੇ ਸਵੇਰੇ ਰੋਡ ਸਾਈਡ ਐਕਸੀਡੈਂਟ ਆਇਆ ਜਿਹੜਾ ਕਿ ਧੀਰ ਮੋੜ ਦੇ ਲਾਗੇ ਅਕਰੰਸ ਹੋਈ ਤੇ ਇਹ ਬੇਸਿਕਲੀ ਬੱਚੇ ਦੇ ਕਹਿਣ ਦੇ ਸਪੋਰਟ ਬੱਚੇ ਤੋਂ ਅਸੀਂ ਇਨਫੋਰਮੇਸ਼ਨ ਲਈ ਉਹ ਕਹਿੰਦਾ ਸੀ ਅਸੀਂ ਟਾਂਡਾ ਉਮਰਪੁਰ ਤੋਂ ਟਾਂਡਾ ਸ਼੍ਰੀ ਹਰਿਮੰਦਪੁਰ ਤੋਂ ਬਿਲੋਂਗ ਕਰਦੇ ਹਾਂ ਜਿਸ ਦੇ ਰਿਲੇਟਡ ਅਸੀਂ 4 ਪੇਸ਼ੈਂਟ ਸਾਡੇ ਕੋਲ ਆਏ ਨੇ ਅਤੇ ਅਸੀਂ ਇਹਨਾਂ ਨੂੰ ਫਸਟ ਏਡ ਦੇ ਕੇ ਗੁਰੂ ਨਾਨਕ ਦੇਵ ਹੋਸਪਿਟਲ ਲਈ ਫਰਦਰ ਮੈਨੇਜਮੈਂਟ ਲਈ ਰੈਫਰ ਕਰ ਦਿੱਤਾ ਗਿਆ ਹੈ। ਇਹ 4 ਪੇਸ਼ੈਂਟ ਕੌਣ ਕੌਣ ਹੈਗਾ ਵਾ, ਕਿੰਨੀ ਕਿੰਨੀ ਲੱਗਦੀ ਉਮਰ ਅਤੇ ਕਿੰਨੀਆਂ ਕੁ ਸੱਟਾਂ ਲੱਗੀਆਂ? ਹਾਂ, 2 ਲੇਡੀਜ਼ ਨੇ ਜਿਨ੍ਹਾਂ ਦੀ ਉਮਰ ਅਪਰੋਕਸੀਮੇਟਲੀ 35 ਈਅਰਸ ਐਂਡ 40 ਈਅਰਸ ਫੀਮੇਲ ਨੇ ਅਤੇ ਇਹਨਾਂ ਵਿੱਚ ਜਿਨ੍ਹਾਂ ਨੂੰ ਹੈੱਡ ਦੀ ਸਿਰ ਦੀ ਸੱਟ ਜ਼ਿਆਦਾ ਹੈੱਡ ਇੰਜਰੀ ਹੈ ਦੋਨਾਂ ਨੂੰ, ਇੱਕ ਦੀ ਈਅਰ ਦੀ ਕਾਫੀ ਜ਼ਿਆਦਾ ਓਰਲ ਕੈਵਿਟੀ 'ਚ ਕਾਫੀ ਜ਼ਿਆਦਾ ਇੰਜਰੀ ਮੇਜਰ ਹੈ ਜਿਹਨਾਂ ਦੀ ਬਲੀਡਿੰਗ ਕਾਫੀ ਜ਼ਿਆਦਾ ਹੋ ਰਹੀ ਸੀ ਅਤੇ 2 ਬੱਚੇ ਸੀਗੇ ਜਿਨ੍ਹਾਂ ਦੀ ਅਪਰੋਕਸੀਮੇਟਲੀ ਏਜ 3 ਸਾਲ ਦੇ ਅਪਰੋਕਸੀਮੇਟਲੀ ਲੱਗ ਰਹੀ ਹੈ ਅਤੇ ਇਹਨਾਂ ਦੇ ਵੀ ਹੈੱਡ ਇੰਜਰੀ ਹੈ। ਹਾਂਜੀ, ਫਸਟ ਏਡ ਦੇ ਕੇ ਮੈਨੇਜਮੈਂਟ ਕਰਕੇ ਡਰੈਸਿੰਗ ਕਰਕੇ ਸਭ ਕੁਝ ਸਟੇਬਲ ਕਰਕੇ ਅਸੀਂ ਭੇਜ ਦਿੱਤਾ ਗਿਆ ਸਿਵਲ ਹਸਪੀਟਲ ਗੁਰੂ ਨਾਨਕ ਦੇਵ ਹਸਪੀਟਲ ਬਟਾਲਾ। ਬਹਿਰਹਾਲ ਇਸ ਮਾਮਲੇ ਵਿੱਚ ਪੁਲਿਸ ਨੇ ਟਰੱਕ ਡਰਾਈਵਰ ਖਿਲਾਫ਼ ਮਾਮਲਾ ਦਰਜ ਕਰ ਲਿਆ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੁਰਦਾਸਪੁਰ ਤੋਂ ਨਿਤਿਨ ਲੂਥਰਾ ਦੀ ਰਿਪੋਰਟ, ਡੇਲੀ ਪੋਸਟ, ਪੰਜਾਬੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਔਰ ਮਨਮਰਜ਼ੀ ਦਾ ਕਾਲਜ ਚੁਣਨਾ ਚਾਹੁੰਦੇ ਹੋ ਮਈ ਔਰ ਸਪਤੰਬਰ 2020 ਦੇ ਸੈਸ਼ਨ ਲਈ, ਟਾਈਮ ਸਿਰ ਦਾਖਲਾ ਅਪਲਾਈ ਕਰਨ ਦਾ, ਜਿਹੜੇ ਬੱਚੇ ਲਾਇਕ ਹੈ, ਨੰਬਰ ਚੰਗੇ ਹੈ, ਉਹਨਾਂ ਨੂੰ $5,000 ਤੱਕ ਦੀ ਸਕਾਲਰਸ਼ਿਪ ਵੀ ਮਿਲ ਸਕਦੀ ਹੈ। ਪਿਰਾਮਿਡ ਈ ਸਰਵਿਸਿਜ਼ ਨਾਲ ਅਪਲਾਈ ਕਰੋ, ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰੋ।